अस्सलाम वालेकुम, की अस्सलाम वालेकुम। ठीक हाल चाल तुहाडा साहब दा जनाब? ठाक हो? ओ खैर तू तो सैयद, जावे, अगर सुते पर उठा देना तू। घर वाले हो? घर ही हो आओ बाबे अक्सर ना। हाँ, वाह। घर आके इदा ही शुरू हुंदा है। अच्छा, एक होर आदत हुंदी सी बाबे दी कि वो आन लगी ना तो खांग लेना। ये हाँ बहुत अच्छी आदत है, बिल्कुल एटिकेट्स में शुमार होता है ये। बिल्कुल हाँ बेटा, साढ़े बाबे आम बाबे नहीं सी है। हाँ, सही बेशक गल है। अनपढ़ होना एक अलग गल है, लेकिन एक तमीज दायरा। अकल हाँ जी, शऊर जड़ी ये चीज़ अलग होंगी है। सही गल। अजकल बहुत बड़े पढ़े लिखे भी जाहली नाजरीन इधरों हो गए, इधरों निकल गई है चल। यार। बड़ा मज़ेदार रिस्पॉन्स आया वो डबिंग दे मौला जाट वाली दे। ओ चैनल वाओ दी सब तो सक्सेसफुल वीडियो अगर जी। व्यूज वाइज देखी जाए तो नहीं माशाल्लाह 80K+ हो गए ने। 80+ के। हाँ, हाँ 80K+ बेहतरीन 80+ के, माशाल्लाह रिस्पॉन्स बड़ा अच्छा आया। बेहतरीन। वो दी डबिंग है भी बहुत अलग हुई हुई, नहीं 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 वो काफ़ी कमाल दी यूनिक होगी। क्लिप्स ने, और हाँ जी हाँ जी कैसी फिर परोते ना काम उन्होंने। यार, असल दे विच नाले एक होर ऐसी ना कि आवाम नू जरा, यानी कि यही सी कि भी अज तक डबिंग हुई इंग्लिश मूवीज़ ते रही सी ना, पंजाबी ते कमाल है। फिर पता भी है कि ओरिजिनल डायलॉग सीन है, लेकिन क्या बात है। कहंदा क्यों तेरा टांगा की तेरा गंडासा बिल्लू ठूथा लाए, हाँ, या कैसी की उन्हें एक्सप्रेशन ए डाल रहे चीज़ हैं। नाल। हाँ ओह सुभान अल्लाह, मैं तो कहना कहना सही दसी लोग छाड़ियाँ गल सुनिया से ना वो नहीं देखा, कहना भाजी देखना तेरा इंजी बंद करना सी, मतलब सही एड्डा लंबा फिक्रा। उतो गल है, ओरिजिनल देखना पेगा नादरी ने की होएगा उन्हें सही उस गल टाइम है, ओरिजिनल। सही गल। कहते 1 2 3 पाई वो कहता ओए कुड़िया चुका नाला पाई कहता दस यार तेरी की कहता तेरी तेरी जान नहीं, तेरी किस्मत अच्छी है कि तू आज मैनू माफ जा, तेरी किए किस्मत चंगी काई, तू मैनू माफ कीता है। यार किसी ने नोट किया, बहुत घट लोगों ने किया है। हाय हाँ मैं मर हाँ गई वो थोड़ी सी दब जी गई उसकी आवाज जितना। आहो जैसे डिग्गी है ना हाँ पिछले, साउंड सुन वाला सी यार, कमाल सी। लेकिन लोगों ने रिक्वेस्ट बड़ी की है कि सजाद भाई करो जी, करो डबिंग, करो मूवी बहरहाल, असी करो। भी उन्होंने कोशिश करते पे, आहो ते लेट्स सी इंशाल्लाह। आहो। तो यार एक हो चीज़ सी कि मौला जट ते इन्होंने कोई होर तबसरा या कोई डबिंग शबिंग नहीं की हुई, निज़ाम कोई यहो जहा किया हो? सजाद भाई ने हाँ यार मेरे इलम के मुताबिक तो वही 3 क्लिप्स हैं जो आप चलाते सन उस टाइम। नहीं तो कोई तबसरा वगैरह किया हो, कोई शोर है। वैसे तो गलबात मतलब वो हाँ नॉर्मल उन्होंने वे एक रही, मेरा ख्याल है कि एक रेडियो प्रोग्राम के ना है, अच्छा। उन्होंने ना थोड़ा जहा टच दिता है इस चीज़ का, डिस्कस की है थोड़ी जी, वाह तो ठहर मैं तेनों ना वो क्लिप जरा वो चलाने, वो चल, नाजरीन सामने भी लैके आने कितने थोड़ा रखे आना पार्ट दसो जरा मैंने जरा निज़ाम। यार। वही जो अपना रिपोजिटरी है अच्छा मेन ड्राइव के जा, जरा मौला जट के नाम तो देखने हैं। असी आहा दूरबीन ना ला लीजिए, तुम्हें अगे हो गए। ना ऐसे ही है। हाँ, ये रेडियो प्रोग्राम के बच्चे ना। हाँ हाँ यही रेडियो है। रेडियो रेडियो, नाज़रीन हेडफोन कस लो। अच्छा, पहले तो दसते चलिए कि ए जदों 94 के उत्ते रेडियो प्रोग्राम राणा सजाद साहब, राणा सजाद, राणा आजाद साहब होस्ट सन उस प्रोग्राम के, तो एक पार्ट है, सही तो जो ये वारी आएगी तो अभी भी अपलोड करेंगे, दोबारा अपलोड हो जाएगा, ठीक चलो। है। लेकिन ऐसे सिर्फ इस गुरु लैके आ रहे हैं कि आओ दरम्यान गल आ गई, चलो इंजॉय करो जरा। मजा। लै भी जहाज हौली उड़ाई, तू पिछली बारी बहुत तेज चलाया। होली के ऊंची आप सुन रहे हैं धमाल FM 94। ऐसा अच्छा एक फिल्मा दे हास्य होंगे, मतलब जिन्हें विलन हास रहे हैं। मैंने साहब ही दवाया कर, नहीं तू कर, तेरी मेहरबानी है। नहीं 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 मैंने थोड़ा साहब, तू हास, मैंने मैंने नहीं हास रहा, तेरा भी हासा बहुत मैं सोना लग रहा है। कहते मैं अपना प्रोग्राम रिपीट सुनता ना सिर्फ तेरे हासे का करके सुन। बहुत हासा यार, यार जिंदा रहे, तू बहुत हासा यार, बहुत हासा। अच्छा ये मैंने दस, ये मैंने पूछ के जी पुरानी पंजाबी फिल्मा होंदिया सी ओदे च विलन किदां हसदा हुंदा सीगा, मतलब अलियास कश्मीरी टाइप। ओ यार वो तो मतलब ਪੰਜਾਬੀ ਕਾਦੀ ਫਿਲਮ ਉਹਦੇ ਚ ਮੈਨੂੰ ਦੱਸ ਕੋਈ ਸਲਾਹੀ ਕੋ ਗੱਲ। ਹਾਂ ਨਹੀਂ ਨਹੀਂ ਬੜੀਆਂ ਬੜੀਆਂ ਕਿਹੜੀ? ਨਹੀਂ ਯਾਰ ਕਿਹੜੀ, ਬਸ ਯਾਰ ਬੰਦਾ ਕਦੀ ਦੇਖਿਆ? ਹਾਂ ਕਦੀ ਇਸ ਤਰ੍ਹਾਂ ਦੇਖਿਆ ਦੱਸ? ਕਿਸ ਤਰ੍ਹਾਂ? ਸੁਲਤਾਨ ਹੀ ਸਾਹਿਬ ਹੀਰੋ ਨੇ, ਹਾਂ ਜਾਂ ਹਮਾਇਓ ਕਰਾਸ਼ੀ ਵਿਲਨ, ਹਾਂ ਜਾਂ ਕੋਈ ਇਦਾਂ ਦਾ ਕੈਰੈਕਟਰ? ਹਾਂ ਹੈ, ਹੁਣ ਤੂੰ ਮੈਨੂੰ ਆ ਕੇ ਖਬਰ ਦੇ ਕਿ ਫਲਾਣਾ ਤੇਰੀ ਮਾਂ ਨੂੰ ਮਾਰ ਗਿਆ, ਹਾਂ ਜਾਂ ਫਲਾਣੇ ਨੇ ਤੁਹਾਡਾ ਘਰ ਦੇ ਉੱਪਰ ਬੰਬ ਸਿੱਟਤਾ, ਜਾਂ ਮਤਲਬ ਕੋਈ
छूट बाद सी लेना तेरी वालदा ना चुक के लै गया कैमरे घूमदे आ कैमरा भंभीरी तक घुमाता हुंदा कुछ भी नहीं मौला भी उत्थे खड़ा हुंदा सारे उत्थे खड़े हुंदे काम की हुंदा एकदम पिछो साउंड इफेक्ट एकदम छप करके रुकदा ते मौले होनी अपनी वालदा दे सिर ते खलोते हुंदे देखो अगो दस हुण वालदा जे तू वालदा बुजुर्ग हुंदी साह छोटा उहनां दा एक साह च ना दसी जे गल उहनां को ते उहनूं कहणा इक्को ही साह च दस दे शुरू ते फिल्म दे जिद पा स्टोरी हुण की हुंदी आ इंग्लिश फिल्मां देखो कई साडियां अच्छियां फिल्मां देखो एक थीम बनदा ਉਦੋਂ ਦੀਆਂ ਫਿਲਮਾਂ ਜ਼ਿਆਦਾ ਅੱਛੀਆਂ ਸੀ ਕਿ ਹੁਣ ਦੀਆਂ ਫਿਲਮਾਂ ਜ਼ਿਆਦਾ ਅੱਛੀਆਂ ਓਵਰਆਲ ਪੂਰੀ ਦੁਨੀਆ ਦੀਆਂ ਫਿਲਮਾਂ ਯਾਰ ਫਿਲਮ ਕਿਸੇ ਵੀ ਦੌਰ 'ਚ ਅੱਛੀ ਬਣ ਸਕਦੀ ਦੌਰ ਦੇ ਹਿਸਾਬ ਨਾਲ ਨਹੀਂ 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 ਮਤਲਬ ਹੁਣ ਅੱਛੀਆਂ ਬਣ ਰਹੀਆਂ ਕਿ ਨਹੀਂ ਬਣ ਰਹੀਆਂ ਹੁਣ ਹੁਣ ਤੇਰੇ ਸਾਹਮਣੇ ਹੀ ਆ ਇੱਥੇ ਅੱਛੀਆਂ ਮੇਰੇ ਸਾਹਮਣੇ ਕਿੱਥੇ ਆ ਇਸ ਟਾਈਮ ਮੈਂ ਦੱਸ ਮੈਨੂੰ ਹੁਣ ਨਹੀਂ ਇੰਨੀਆਂ ਅੱਛੀਆਂ ਬਣ ਰਹੀਆਂ ਪਹਿਲੇ ਫਿਲਮਾਂ ਜ਼ਿਆਦਾ ਅੱਛੀਆਂ ਨਹੀਂ ਸੀ ਕਿਉਂ ਅੱਛੀ ਸੋਚ ਅੱਛੀ ਸੀ ਨਾ ਇੰਨੀ ਲੜਾਈ ਝਗੜਾ ਮੁਨਾਫਕਤ ਨਹੀਂ ਸੀ ਦਿਲਾਂ ਦੇ ਵਿੱਚ ਹੈਗੀ ਆਪਣੇ ਕੰਮ ਨਾਲ ਮੁਖਲਸ ਸੀ ਸਾਰੇ ਅੱਛਾ ਠੀਕ ਹੈ ਨਾ ਠੀਕ ਹੈ ਹੁਣ ਇਹਨਾਂ ਨੂੰ ਇੱਕ ਤੂੰ ਗਾਣਾ ਸੁਣ ਕੋਈ ਪੁਰਾਣਾ ਗਾਣਾ ਸੁਣ ਇੱਕ ਗਲੂਕਾਰ ਗਾ ਰਿਹਾ ਲਤਾ ਜੀ ਦਾ ਗਾਣਾ ਕੋਈ ਲਤਾ ਜੀ ਉਹਦੇ ਪਿੱਛੇ ਜਿੰਨੇ ਸਾਦ ਵੱਜਦੇ ਉਹਨਾਂ 'ਚ ਵੀ ਉਹੀ ਦਰਦ ਆ ਇੱਕ ਬੰਦਾ ਵਾਇਲਨ ਵਜਾ ਰਿਹਾ ਤੇ ਉਸੇ ਦਰਦ ਅੱਜ ਕੱਲ੍ਹ ਨਾ ਇਹਨਾਂ ਨੂੰ ਅੰਦਰ ਆ ਕੇ ਮਾਈਕ ਦੇ ਅੱਗੇ ਖਲੋ ਕੇ ਦੱਸਦੇ ਨੇ ਕਿ ਐ ਤਰਜ਼ਾ ਤੇ ਐ ਤੂੰ ਗਾਉਣੀ ਫਿਰ ਓਦਾਂ ਦੀ ਗਾਈ ਬਸ ਠੀਕ ਹੈ ਫਿਰ ਉਹਨਾਂ ਕੀ ਗਾਣਾ ਹੁੰਦਾ ਤੇ ਉਦੋਂ ਕੋਈ ਪਤਾ ਲੱਗਦਾ ਕਿਹੜੇ ਵੇਲੇ ਨਿਕਲ ਗਿਆ ਵਾਪਸ ਉਹ ਗਾਣਾ ਸੁਣਿਆ ਨਾ ਤੇਰਾ ਜਾਣਾ ਦਿਲ ਕੇ ਅਰਮਾਨੋ ਕਾ ਲੁੱਟ ਜਾਣਾ ਉਹ ਤਿੰਨ ਮਹੀਨੇ ਲਤਾ ਜੀ ਦੀ ਰਹਿਸਲ ਹੋਈ ਹੈ ਓਏ ਹੋਏ 90 ਦਿਨ ਉਸ ਗਾਣੇ ਤੇ ਹਾਂਜੀ ਫਿਰ ਉਹ ਰਿਕਾਰਡ ਫਿਰ ਰਿਕਾਰਡ ਹੋਇਆ ਲਤਾ ਵਰਗੀ ਸਿੰਗਰ ਨੇ ਤਿੰਨ ਸਾਡੇ ਤਾਂ ਭਾਈ ਇੱਥੇ ਲਤਾ ਨੂੰ ਸਮਝਦੀਆਂ ਕੱਖ ਨਹੀਂ ਅੱਜ ਕੱਲ ਦੀਆਂ ਸਿੰਗਰਾਂ ਓਏ ਹੋਏ ਉਹ ਲਤਾ ਕਿਆ ਹੈ ਅੱਛਾ ਜਦੋਂ ਗਾਈ ਨਹੀਂ ਜਾਂਦੀ ਤੇ ਕਿਆ ਹੈ ਫਿਰ ਵਾਹ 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 ਯਾਰ ਤੂੰ ਬਹੁਤ ਵਿੱਚ ਵਿੱਚ ਬਹੁਤ ਅੱਛੀਆਂ ਗੱਲਾਂ ਵੀ ਕਰਦਾ ਬਸ ਯਾਰ ਤੇਰੀ ਅੱਛਾ ਸਾਡੇ ਹੇਮਾ ਮਾਲਨੀ ਇੰਡੀਆ ਨੇ ਕਦਾ ਕਰਾ ਉਹ ਜਿਹੜਾ ਦੌਰ ਸੀ ਨਾ ਉਦੋਂ ਪਾਕਿਸਤਾਨ ਚ ਤੇ ਇੰਡੀਆ ਚ ਇੱਕ ਨਵੀਂ ਇੱਕ ਬੋਲੀ ਆਜ਼ਾਦ ਸੀ ਕਿ ਆਰਾਮ ਨਾਲ ਵੀ ਗੱਲ ਕਰਨੀ ਨਾ ਤੇ ਮੁਸੀਬਤ ਪਾ ਕੇ ਆਪਣੇ ਆਪ ਨੂੰ ਕਰਨੀ ਕਿੱਦਾਂ ਕਿੱਦਾਂ ਇੱਥੋਂ ਸ਼ੁਰੂ ਹੋਣਾ ਹਾਂ ਗੱਲ ਹਰ ਗੱਲ ਕਰਨ ਤੋਂ ਪਹਿਲੇ ਨਾ ਇਹ ਕੰਮ ਕਰਨਾ ਹੌਕਾ ਜਾਏ ਆਹੋ ਐਵੇਂ ਵੇ ਤੈਨੂੰ ਜ਼ਰਾ ਹਯਾ ਨਾ ਆਈ ਲੈ ਜੇ ਤੂੰ ਉਦਾਂ ਕਹਦੇ ਬਈ ਤੁਮੇਂ ਸ਼ਰਮ ਨਹੀਂ ਆਈ ਐਵੇਂ ਤੇ ਮਤਲਬ ਇਹ ਉਦੋਂ ਪੂਰਾ ਸਟਾਈਲ ਸੀ ਇੰਡੀਆ ਚ ਵੀ ਪਾਕਿਸਤਾਨ ਚ ਵੀ ਹਾਂ ਉਦੋਂ ਹੇਮਾ ਮਾਲਨੀ ਦੇ ਵਾਹ ਵਾਹ ਉਹਨਾਂ ਦਾ ਉਹਦਾ ਤੇ ਸਟਾਈਲ ਹੀ ਇਸ ਤਰ੍ਹਾਂ ਦਾ ਸੀ ਇੰਜ ਲੱਗਦਾ 24 ਘੰਟੇ ਹਿਚਕੀ ਲੱਗੀ ਹੈ ਇੰਜ ਕਰਕੇ ਇੱਕ ਅਜੀਬ ਜਿਹੀ ਬਾਤ ਪਹਿਲੇ ਹੋਣੀ ਸਾਡੇ ਪਾਕਿਸਤਾਨੀ ਹੈ ਨਾ ਮੈਂ ਤੇਰੇ ਤੋਂ ਬਗੈਰ ਨਹੀਂ ਰਹਿ ਸਕਦੀ ਉਹ ਅਗਲਾ ਇਸੇ ਟੈਨਸ਼ਨ ਜੀ ਰਿਸ਼ਤਾ ਭੇਜ ਦਿੰਦਾ ਸੀ ਕਿ ਯਾਰ ਮਰ ਗਈ ਤੇ ਮੇਰੇ ਤੇ ਪੈ ਜਾਏ ਅੱਛਾ ਤੇ ਮਤਲਬ ਗੱਲ ਕਰਨੀ ਨਾ ਆਪਣੀ ਲਵਰ ਨਵੀਂ ਹੀਰੋ ਨੇ ਪਾਕਿਸਤਾਨੀ ਰੋਣਾ ਤੇ ਇੰਜ ਕਰਨੀ ਵੀ ਜਿਵੇਂ ਮੈਂ ਅੱਜ ਹੀ ਭੇਜਾਂਗਾ ਤੇਰੇ ਘਰ ਮਾਂ ਆਪਣੀ ਨੂੰ ਰਿਸ਼ਤਾ ਮੰਗਣ ਇਹ ਕਿਹੜਾ ਸਟਾਈਲ ਆ ਵੀ ਰਿਸ਼ਤਾ ਉਹ ਤੇਰਾ ਹੱਥ ਮੰਗਾਂਗਾ ਮੈਂ ਤੇਰੇ ਪਿਓ ਕੋਲੋਂ ਲੈ ਦੱਸ ਯਾਰ ਕੋਈ ਆਰਾਮ ਨਾਲ ਗੱਲ ਨੀ ਹੋ ਰਹੀ ਕਿ ਯਾਰ ਮੈਂ ਇੱਦਾਂ ਇੱਦਾਂ ਕਰਨ ਲੱਗਾ ਅਗੋ ਕਰੀ
ਤੇ ਜੇ ਉਹਨਾਂ ਨੇ ਇਨਕਾਰ ਕਰ ਦਿੱਤਾ ਤੇ ਫੇਰ ਉਹ ਇਨਕਾਰ ਕਰ ਦੇਣ ਫੇਰ ਕਿਹੜੀ ਗੱਲ ਆ ਮੈਂ ਤੈਨੂੰ ਚੁੱਕ ਕੇ ਲਾ ਜਾਂਗਾ ਤੇ ਮਤਲਬ ਇਹ ਦੋ ਲਵਰਸ ਦੀ ਗੱਲਬਾਤ ਹੋ ਰਹੀ ਹੈ ਸੁਭਾਨ ਅੱਲਾ ਯਾਰ ਲੈ ਕੈਸੀ ਗੱਲ ਯਾਰ ਹੈ ਅਜੀਬ ਹੋ ਗਈ ਚੰਦੋ ਲਵਰਸ ਗੱਲ ਕਰ ਰਹੇ ਆਹੋ ਤੇ ਮਤਲਬ ਮਾਂ ਮਾਂ ਵਾਸਤਾ ਦੁਪੱਟਾ ਦੇ ਪਾਕਿਸਤਾਨੀ ਫਿਲਮਾਂ ਚ ਪਹਿਲਾਂ ਹੀ ਪੈਰਾਂ ਚ ਮਾਂ ਨੇ ਪਹਿਲੇ ਲਾ ਕੇ ਛਾਪ ਪੈਰਾਂ ਚ ਤੇ ਮਤਲਬ ਜਿੱਥੇ ਰਾਈਟਰ ਡਾਇਰੈਕਟਰ ਜਿੱਥੇ ਇਹਨਾਂ ਨੂੰ ਨਾ ਕੋਈ ਗੱਲ ਸਮਝ ਆਵੇ ਅੱਗੇ ਕਹਾਣੀ ਕਿੱਧਰ ਨੂੰ ਤੋਰਨੀ ਦੁਪੱਟਾ ਸਟਾ ਦਿਓ ਪੈਰਾਂ ਚ ਇੱਥੋਂ ਅੱਗੇ ਤੋਰ ਲਓ ਜਿੱਧਰ ਮਾਂ ਮੇਲਾ ਮੂਲਾ ਪਾ ਕੇ ਅੱਛਾ ਮੇਲੇ ਬਹੁਤ ਪੈਂਦੇ ਹੁੰਦੇ ਸੀ ਅੱਛਾ ਵੇਖ ਡਿਪਟਰ ਓ ਡਿਪਟੀ ਡਿਪਟੀ ਲਾ ਦੇ ਇੱਕ ਕਰੈਕਟਰ ਬਣ ਗਿਆ ਤੁਹਾਨੂੰ ਇਹਨਾਂ ਗੱਲਾਂ ਤੋਂ ਸਾਹਿਬ ਬਹਾਦਰ ਹਾਂ ਸਾਹਿਬ ਬਹਾਦਰ ਡਿਪਟੀ ਹਾਂ ਡਿਪਟੀ ਤੇ ਜੇਲਰ ਆਹੋ ਇਹ ਬੜਾ ਕਰੈਕਟਰ ਹੁੰਦਾ ਸੀ ਮਤਲਬ ਕਿ ਜਾਂਦਾ ਹੀ ਕੈਮਰਾ ਤੇ ਪਹਿਲੇ ਕੈਮਰਾ ਪੈਰਾਂ ਤੇ ਮਾਰਨਾ ਯਾਰ ਮੈਂ ਨਾ ਮੈਂ ਮਤਲਬ ਡਬਿੰਗ ਡੂਬਿੰਗ ਵੀ ਕਰਦਾ ਨਾ ਇਹ ਫਿਲਮਾਂ ਤੇ ਇੱਕ ਦਿਨ ਮੈਂ ਸੋਚਿਆ ਚਲੋ ਮੌਲਾ ਜੱਟ ਫਿਲਮ ਤੇ ਡਬਿੰਗ ਕਰਾਂ ਮੈਂ ਫਿਲਮ ਲਾਈ ਤੇ ਉਹਦੀਆਂ ਅਸਲ ਗੱਲਾਂ ਹੀ ਇੰਨੀਆਂ ਛੁਗਲੀ ਮੈਂ ਬੰਦ ਕਰਤੀ ਮੈਂ ਕਿਹਾ ਨਹੀਂ ਉਹ ਯਕੀਨ ਕਰ ਉਹ ਜੁਗਤ ਹੁੰਦੀ ਹੈ ਉਹ ਇੱਕ ਜਗ੍ਹਾ ਤੇ ਨਾ ਗੱਡ ਲੈ ਕੇ ਜਾ ਰਿਹਾ ਮੂਸਾ ਕ੍ਰੈਸ਼ ਆਹ ਸਮਝ ਗਿਆ ਗੱਡ ਫਸ ਗਈ ਹੁਣ ਨਾ ਉਹ ਰਸਤਾ ਨਹੀਂ ਆ ਘੋੜੇ ਨੰਗਾਂ ਦਾ ਤੇ ਮੂਸਾ ਕ੍ਰੈਸ਼ ਸਭ ਅੱਗੇ ਆਏ ਤੇ ਹੁਣ ਉਹਨੂੰ ਕਹਿੰਦੇ ਇੱਕ ਟੱਗਾ ਖੋਲ ਦੇ ਮਤਲਬ ਇੱਕ ਟੱਗਾ ਖੋਲ ਇਹਦੀ ਜਗ੍ਹਾ ਮੈਂ ਜ਼ੋਰ ਲਾਉਣਾ ਤੇ ਗੱਡ ਕੱਢੀਏ ਮੈਂ ਜਾਣਾ ਦੁਸ਼ਮਣ ਨੂੰ ਲੱਭਣ ਤੋਂ ਮੈਨੂੰ ਲੇਟ ਕਰਾਈ ਜਾ ਰਿਹਾ ਹੈ ਅੱਛਾ ਉਹ ਹੁਣ ਉਹਨੇ ਇੱਕ ਟੱਗਾ ਖੋਲਤਾ ਵੀ ਤੂੰ ਐਡਾ ਸ਼ੋਖਾ ਤੇ ਤੂੰ ਦੋਵੇਂ ਖਿਲਾ ਇਹਨੇ ਇੱਕ ਖੋਲ ਦੇ ਵੀ ਪਤਾ ਲੱਗੇ ਕਿੰਨਾ ਕੁ ਭਾਈ ਇੱਕ ਟੱਗਾ ਖੋਲਤਾ ਤੇ ਹੁਣ ਐਵੇਂ ਮੂੰਹ ਦੇ ਕੋਲ ਕੈਮਰਾ ਲਿਆ ਕੇ ਨਾ ਪਾਕਿਸਤਾਨੀ ਫਿਲਮਾਂ 'ਚ ਬਿਲਕੁਲ ਅੜਾ ਅੜਾ ਪੂਰੀ ਸਕਰੀਨ ਤੇ ਡੇਲਾ ਆਇਆ ਹੁੰਦਾ ਨੱਕ ਆਇਆ ਹੁੰਦਾ ਤੇ ਮੂੰਹਾਂ ਫਿੰਗਾ ਕਹੀ ਜ਼ੋਰ ਲਾਈ ਜਾਣਾ ਤੇ ਪਤਾ ਲੱਗ ਰਿਹਾ ਪਿੱਛੋਂ ਮਿਊਜ਼ਿਕ ਕਿਵੇਂ ਵਿਉਂ ਤੇ ਉਹ ਮਤਲਬ ਅਹਿਸਾਸ ਤਾਂ ਹੋਣਾ ਵੇਖਣ ਵਾਲੇ ਨੂੰ ਕਿ ਇਹ ਤਾਂ ਬਹੁਤ ਜ਼ੋਰ ਲੱਗ ਰਿਹਾ ਤੇ ਹੁਣ ਉਹ ਨਾ ਟੱਗਾ ਹਿੱਲ ਨਹੀਂ ਰਿਹਾ ਗੱਡਾ ਹਿੱਲ ਨਹੀਂ ਰਿਹਾ ਤੇ ਹੁਣ ਘਟਨਾ ਕੈਸਾ ਮੁਸਾਗਰੀ ਸਾਹਿਬ ਦਾ ਹੁਣ ਉਹ ਜਿਹੜਾ ਗੱਡੇ ਵਾਲਾ ਨਾ ਹੁਣ ਜ਼ੋਰ ਨਹੀਂ ਲਾ ਰਿਹਾ ਤੈਨੂੰ ਕਹਿੰਦੇ ਇਹਨੂੰ ਕਹਿ ਆਪਣੇ ਹਿੱਸੇ ਦਾ ਜ਼ੋਰ ਲਾਵੇ ਇੱਕਦਮ ਹੁਣ ਕੀ ਹੁੰਦਾ ਇੰਜ ਕਰਕੇ ਜਿਹੜਾ ਪਿੱਛੋਂ ਝਟਕਾ ਵੱਜਦਾ ਤੇ ਗੱਡੇ ਹੋਣੀ ਉਹ ਬਾਹਰ ਤੇ ਮੂਸਾ ਕਹਿ ਸੋਚਦਾ ਵੀ ਇੰਨਾ ਜ਼ੋਰ ਇੱਕਦਮ ਟੱਗਾ ਨੀ ਲਾ ਸਕਦਾ ਹੈ ਤੇ ਮੂਸਾ ਕਰਾਸ਼ੀਆ ਕਹਿੰਦਾ ਇਹ ਪਿੱਛੋਂ ਕਹਿੰਦਾ ਇੱਧਰ ਮੂੰਹ ਰਾਈਟ ਸਾਈਡ ਤੇ ਜਾਂਦਾ ਵੀ ਇਹ ਟੱਗੇ ਨੂੰ ਇੱਕਦਮ ਇੰਨੀ ਜਾਣ ਕਿੱਥੋਂ ਆ ਗਈ ਤੇ ਉੱਧਰ ਸੁਲਤਾਰੇ ਸਾਹਿਬ ਹੈ ਸੁਲਤਾਰੇ ਸਾਹਿਬ ਮੈਂ ਵੱਡੀਆਂ ਮੁੱਛਾਂ ਪੁੱਠੀ ਵੇ ਨੀ ਪਈ ਹੁੰਦੀ ਕਰਕੇ ਨਾ ਮੂੰਹ ਐਨ ਕਰਕੇ ਡੈਣ ਐਨ ਨਾਲ ਦੰਦ ਪਿੱਛੇ ਪਾਉਣ ਵਾਲੇ ਦੰਦ ਅੱਲਾ ਉਹਨਾਂ ਨੂੰ ਜੰਨਤ ਚ ਜਗ੍ਹਾ ਦੇਵੇ ਸਾਨੂੰ ਤੇ ਇੱਥੇ ਮਿਲਣ ਨੀ ਦੇਈ ਦੋ ਮਰਲੇ ਤੇ ਉਹ ਇੰਜ ਮੂੰਹ ਕਰਕੇ ਹੁਣ ਦੋਵਾਂ ਦਾ ਆਪਸ ਚ ਮੂੰਹ ਨਾਲ ਮੂੰਹ ਜੁੜਿਆ ਹੈ ਤੇ ਉਹ ਹੁਣ ਉਹਨੂੰ ਕਹਿ ਰਿਹਾ ਹੁਣ ਮੁਸਾ ਰਾਜ ਸਾਹਿਬ ਨੇ ਦੇਖਿਆ ਕਿ ਇੰਨਾ ਜ਼ੋਰ ਕਿ ਇੱਕਦਮ ਹੈ ਬਾਹਰ ਤੇ ਹੁਣ ਉਹਨੂੰ ਚੇਤਾ ਕਰੇ ਸੋਹਣਿਆ ਪਾਂਡੀ ਹੈ ਲੈ ਮਤਲਬ ਕਿ ਇੰਨੀ ਜਾਨ ਤੇਰੇ ਜੁਗਤ ਕਰਦੀ ਹਾਂ ਪਾਂਡੀ ਹੈ ਤੇ ਮੈਂ ਦੇਖ ਰਿਹਾ ਕਿ ਮੈਂ ਇੱਥੇ ਕੀ ਡਬਿੰਗ ਕਰਨੀ ਹੈ ਇਹ ਤੇ ਮੈਂ ਕਹਿਣਾ ਸੀ ਤੇ ਹੁਣ ਰਾਜ ਸਾਹਿਬ ਔਕਾਤ ਤੋਂ ਵੱਧ ਜ਼ੋਰ ਨਹੀਂ ਲਾਈਦਾ ਜਵਾਨਾ ਹੈ ਤੇ ਹੁਣ ਉਹ ਬਾਹਰ ਦੋਵੇਂ ਜਣੇ ਬਾਹਰ ਆਏ ਨੇ ਕਹਿੰਦੇ ਦਿਲ ਤੇ ਕਰਦਾ ਏ ਤੈਨੂੰ ਆਪਣਾ ਦੁਸ਼ਮਣ ਮੰਨ ਲਾ ਪਰ ਇਸ ਵੇਲੇ ਮੈਂ ਇੱਕ ਤੇਰੇ ਤੋਂ ਵੀ ਵੱਡੇ ਬਦਬਖਤ ਆਈ ਜਾ ਰਿਹਾ ਜ਼ਿੰਦਗੀ ਰਹੀ ਤੇ ਫੇਰ ਮਿਲਾਂਗੇ ਤੇ ਹੁਣ ਅਗਰ ਰਾਈ ਸਾਹਿਬ ਨਾ ਮਿਲਿਆ ਤੇ ਲੱਭ ਲਾਂਗੇ ਤੇ ਹੁਣ ਦੋਵਾਂ ਦਾ ਬੁਰਾ ਜਿਹਾ ਹਾ ਨਾਲ ਹੀ ਅੱਛਾ ਹੁਣ ਇੱਕਦਮ ਗਹਿਰੇ ਜੇ ਰੰਗ ਨਾ ਸਕਰੀਨ ਤੇ ਵੱਜਦੇ ਸੀ ਤੇ ਸੀਨ ਬਦਲ ਜਾਂਦਾ ਸੀ ਦੇਖਿਆ ਝੜੀ ਟਹਿਣੀਆਂ ਪੈ ਕੇ ਸਕਰੀਨ ਚ ਕੈਸਾ ਫੈਕਟਰ ਡਿਜ਼ੋਲਵ ਮੈਂ ਇੱਕ ਦਿਨ ਸ਼ਹਿਰ ਵਿੱਚ ਬੈਠਾ ਫਿਲਮ ਵੇਖਣ ਦੇ ਪੁਰਾਣਾ ਜਿਹਾ ਸਿਨੇਮਾ ਇੱਕਦਮ ਫਿਲਮ ਵੇਖਣ ਦੇ ਉਹ ਸਿਨੇਮਾ ਏਦਾਂ ਏਡਾ ਪੁਰਾਣਾ ਵੀ ਆਪਣੀ ਕੁਰਸੀ ਚੁੱਕ ਕੇ ਜਿੱਧਰ ਜਿੱਥੇ ਮਰਜ਼ੀ ਜਾ ਕੇ ਰੱਖ ਲਓ ਨਾ ਤੁਹਾਨੂੰ ਅੱਛੀ ਜਗ੍ਹਾ ਨਹੀਂ ਲੱਗ ਰਹੀ ਤੁਸੀਂ ਕੁਰਸੀ ਚੁੱਕ ਪਰੇ ਲੈ ਜਾਓ ਏਦਾਂ ਦਾ ਤੇ ਇੱਕਦਮ ਨਾ ਸਕਰੀਨ ਉੱਪਰ ਇਹਦਾ ਉਂਗਲ ਆ ਰਹੀ ਪੂਰੀ ਬਲੈਕ ਕਲਰ ਦੀ ਉਂਗਲ ਹਿੱਲ ਰਹੀ ਸਾਰੇ ਦੇਖਣੇ ਇਹ ਕੀ ਜਦੋਂ ਦੇਖਿਆ ਤਾਂ ਜਿਹੜਾ ਉਹ ਬਿਲਕੁਲ ਉਹ ਜਦੋਂ ਸ਼ਵਾ ਨਹੀਂ ਪੈਂਦੀ ਹੁੰਦੀ ਕੈਮਰੇ ਦੀ ਉਹਦੇ ਅੱਗੇ ਇੱਕ ਕਰੈਕਟਰ ਨਾ ਉਂਗਲ ਐ ਕਰਕੇ ਐ ਕਰਦੇ ਤੂੰ ਸਾਰੀ ਪੂਰੀ ਸਕਰੀਨ ਤੇ ਉਂਗਲ ਐ ਹੋ ਦੱਸ ਇਸ ਦੌਰ ਚ ਮਹਿੰਗਾਈ ਦੇ ਦੌਰ ਚ ਵੀ 5 ਰੁਪਏ ਟਿਕਟ ਆ ਉੱਥੇ ਪੀੜੀ ਤੇ ਬਹਿ ਜਾਓ ਕੁਰਸੀ ਤੇ ਬਹਿ ਜਾਓ ਵੈਸੇ ਢੋਲਾ ਕੇ ਖਲੋ ਕੇ ਇੰਜ ਬਾਹਾਂ ਨਾਲ ਵੇਖ ਲਓ ਕੋਈ ਟੈਨਸ਼ਨ ਨਹੀਂ 5 ਰੁਪਏ ਦਿਓ ਮਤਲਬ ਤੁਸੀਂ ਬਾਹਰ ਨਿਕਲ ਜਾਓ ਅਗਲੇ ਸ਼ੋ ਚ ਫੇਰ ਆ ਕੇ ਵੇਖ ਲਓ ਭਾਵੇਂ ਕਾਇਆ ਏਦਾਂ ਦੇ ਵਿੱਚ ਸਿਨੇਮਿਆਂ ਦਾ ਇਹ ਹਾਲ ਹੋ ਗਿਆ ਇਸ ਟਾਈਮ ਸਾਡੇ ਕੀ ਹੋਇਆ ਕੀ ਹੋਇਆ ਚਲੀਏ ਘਰ ਨੂੰ ਯਾਰ ਮੈਂ ਬਹੁਤ ਥੱਕ ਗਿਆ ਯਾਰ ਥੱਕਿਆ ਤੇ ਮੈਂ ਵੇਖ ਮੈਂ ਉਹ ਜਿਹੜਾ ਮੈਂ ਪਹਿਲੇ ਨਹੀਂ ਹੱਸਿਆ ਮਾਈ ਉਹ ਬਹੁਤ ਮੇਰੇ ਇੱਥੇ ਨਾ ਮੈਨੂੰ ਚਾਹ ਪਿਆ ਬਾਹਰੋਂ ਚਲ ਚਲੀਏ ਠੀਕ ਆ ਲਓ ਜੀ।
ਲਓ ਜੀ ਰੱਬ ਰਾਖਾ ਜਨਾਬ ਹਾਏ ਅਸਲਾਮ ਅਲੈਕੁਮ ਵਾਹਿਗੁਰੂ ਰੱਬ ਰਾਖਾ ਜੀ ਓਹੋ ਸੱਚੇਕਰ ਕਮਾਲ ਨਾਜ਼ਰੀਨ ਇਹੋ ਜਿਹੇ ਅਗਲੇ ਸ਼ੋਅ ਆਉਣ ਵਾਲੇ ਨੇ ਓਹੋ ਇੱਕ ਸੈਂਪਲ ਵੀ ਹੈ ਤੁਹਾਡੇ ਵਾਸਤੇ ਸਹੀ ਗੱਲ ਕਿਉਂਕਿ ਬਿਲਕੁਲ ਪੀਕ 'ਤੇ ਸੀ ਇਹ ਕੰਮ ਜਦੋਂ ਇਹਦਾ ਇਹ ਸ਼ੋਅ ਰਿਕਾਰਡ ਹੋਇਆ ਹੈ ਨਾ ਜ਼ੇਨ ਵੀ ਫਰੈਸ਼ ਸਕਾ ਦਾ ਡਬਿੰਗ ਵੀ ਚੱਲ ਰਹੀ ਹੈ ਹਰ ਪਾਸੇ ਹੀ ਔਰ ਆਮਦ ਵੀ ਮਾਸ਼ਾਅੱਲਾ ਵਨ ਟੂ ਵਨ ਨਹੀਂ ਅਤੇ ਟਾਈਮ ਵੀ ਇਹਨਾਂ ਦਾ ਫੇਵਰੇਟ ਹੈ ਰਾਤ ਨੂੰ ਜਾ ਕੇ ਹਾਂ ਬਰੀਕ ਬੰਦਿਆਂ ਦਾ ਕੰਮ ਹਾਂ ਵਾਹ ਸਵਾਨ ਅੱਛਾ ਪਹਿਲੇ ਸ਼ੋਅ ਨਾ ਇਹਨਾਂ ਦਾ ਚੱਲਦਾ ਸੀ ਇੱਕ ਘੰਟੇ ਦਾ ਇਹਨਾਂ ਨੇ ਸਪੈਸ਼ਲ ਇਜਾਜ਼ਤ ਲੈ ਕੇ ਉਹ ਆਮ ਨੇ ਕਿਹਾ ਇੱਕ ਘੰਟਾ ਤਾਂ ਕੁਛ ਵੀ ਨਹੀਂ ਪਾਏ ਨਾ ਇਹ ਕੀ ਗੱਲ ਹੋਈ ਤਿੰਨ ਗਾਣੇ ਚਲਾ ਦਿਓ ਉਹਦੇ ਪਿੱਛੇ ਟਾਈਮ ਗਿਆ ਦੋ ਘੰਟੇ ਕਰਵਾਏ ਇਹਨਾਂ ਨੇ ਅੱਛਾ ਦੋ ਘੰਟੇ ਕਰਵਾਏ ਉਹ ਮੇਰੇ ਖਿਆਲ ਕੋਈ ਸਾਲ ਕੁ ਦੋ ਘੰਟੇ ਰਹੇ ਹੋਣੇ ਅੱਛਾ ਆਵਾਮ ਕਹਿੰਦੀ ਕਿ ਭਾਈ ਦੋ ਘੰਟੇ 'ਚ ਨਹੀਂ ਸਰਦਾ ਸਾਡਾ ਵਾਹ ਇਹਨਾਂ ਨੇ ਸਾਰਾ ਕੁਛ ਖਤਮ ਕੀਤਾ ਦਰਮਿਆਨ 'ਚ ਕੋਈ ਕੋਈ ਕਮਰਸ਼ਲ ਵਗੈਰਾ ਨਹੀਂ ਕੋਈ ਬ੍ਰੇਕ ਨਹੀਂ ਅੱਛਾ ਅਤੇ ਰਾਤ 11 ਤੋਂ 2 ਤੇਰੀ ਹੈ 11-12 ਇੱਕ ਦੋ ਤਿੰਨ ਘੰਟੇ ਚੈੱਕ ਕਰ 3 ਘੰਟੇ ਵਿਦਆਊਟ ਐਨੀ ਕਮਰਸ਼ਲ ਔਰ ਇੱਦਾਂ ਦੀਆਂ ਹੀ ਗੱਲਾਂ ਨੇ ਸਾਰੀਆਂ ਕਮਾਲ ਹੈਗਾ ਔਰ ਭਾਵੇਂ ਦੀ ਅਗਰ ਸਾਰਿਆਂ ਨੂੰ ਪਤਾ ਹੈਗਾ ਇੱਕ ਗੱਲ ਹਮੇਸ਼ਾ ਕਰਦੇ ਹੁੰਦੇ ਨੇ ਕਿ ਜਿਹੜੀ ਗੱਲ ਇੱਕ ਵਾਰੀ ਮੂੰਹੋਂ ਨਿਕਲ ਗਈ ਨਾ ਉਹ ਦੁਬਾਰਾ ਰਿਪੀਟ ਨਹੀਂ ਹੋਣੀ ਦੁਬਾਰਾ ਸਟੇਟ ਡਰਾਮਾ ਨਹੀਂ ਹੋਇਆ ਕਿ ਇੱਕ ਜੁਗਤ ਹੋ ਗਈ ਪਾਪੂਲਰ ਅਤੇ ਅਗਲੇ ਸ਼ੋਅ ਅਤੇ ਅਗਲੇ 10 ਸਟੇਟ ਡਰਾਮਿਆਂ ਦੇ ਵਿੱਚ ਉਹੀ ਜੁਗਤਾਂ ਨੇ ਉਹਨਾਂ ਬੰਦਾ ਨਹੀਂ ਨਹੀਂ ਜ਼ਰਾ ਜਾ ਕੇ ਉਹਨੂੰ ਡੱਬਿੰਗ ਵਾਲੇ ਪਾਸੇ ਦੁਬਾਰਾ ਧਰੋਣ ਦਾ ਹੀ ਤਰੀਕਾ ਹੈ ਹਾਂਜੀ ਹਾਂਜੀ ਉਹਨੂੰ ਉਹਦੀਆਂ ਪੁਰਾਣੀ ਸ਼ਮਾਂ ਵਿਖਾਈ ਜਾਓ ਨਹੀਂ ਲਾਸਟ ਨੇ ਬੜਾ ਖੁਸ਼ ਹੋਏ ਤੇ ਆਪਣਾ ਕੰਮ ਦੁਬਾਰਾ ਵੀ ਯਾਰ ਹੈ ਵਾਹ ਹਾਂ ਉਹ ਅੱਛੀ ਗੱਲ ਹੋਈ ਨਾ ਜਿੱਥੇ ਸਾਨੂੰ ਸਾਰੀ ਜ਼ਿੰਦਗੀ ਉਹ ਡਾਟਾ ਕੇਬਲ ਨਹੀਂ ਸੀ ਪਤਾ ਲੱਗਣਾ ਕੀ ਆ ਸਹੀ ਗੱਲ ਆ ਆਈ ਹੋਪ ਸੋ ਯੂ ਲਾਈਕ ਦਿਸ ਐਪੀਸੋਡ ਅਤੇ ਇਨਸ਼ਾਅੱਲਾ ਫਿਰ ਮਿਲਦੇ ਹਾਂ ਲਾਈਕ ਕਰੋ ਸ਼ੇਅਰ ਕਰੋ ਸਬਸਕ੍ਰਾਈਬ ਕਰੋ ਥੱਲੇ ਕਮੈਂਟ ਕਰੋ ਯੂਨੇ ਵੱਸਦੇ ਰਹੋ ਹੱਸਦੇ ਰਹੋ ਔਰ ਇਨਸ਼ਾਅੱਲਾ ਫਿਰ ਕਦੀ ਨੈਕਸਟ ਐਪੀਸੋਡ 'ਚ ਮੁਲਾਕਾਤ ਹੋਏਗੀ ਆਪਣਾ ਸਭ ਦਾ ਰਿਸ਼ਤੇਦਾਰਾਂ ਦਾ ਖੁਸ਼ੀ ਤੌਰ 'ਤੇ ਆਪਣੇ ਵਾਲਦਿਆਂ ਦਾ ਬਹੁਤ ਜ਼ਿਆਦਾ ਖਿਆਲ ਰੱਖਣਾ ਅੱਲਾ ਦੇ ਵਾਲੇ ਅਸਲਾਮ ਵਾਲੇਕੁਮ